ਗਰੀਬ ਬੰਦੇ ਲਈ ਪਿਆਰ ਪਿਓਰ ਜ਼ਰੂਰੀ ਨਹੀਂ ਹੁੰਦਾ, ਕੰਮ ਜ਼ਰੂਰੀ ਹੁੰਦਾ। ਤੂੰ ਨੌਕਰੀ ਲੱਗਿਆ, ਤੇਰੇ ਪੋਤੇ ਗੱਲਾਂ ਕਰਿਆ ਕਰਨਗੇ, ਸਾਡੇ ਬਾਪੂ ਨੇ ਸਾਡੀ ਜੂਨ ਸੁਧਾਰਤੀ। ਗਵਾਚੀ ਫਿਰਦੀ ਸੀ ਖੁਸ਼ਬੂ। ਗਰੀਬ ਬੰਦੇ ਲਈ ਪਿਆਰ ਪਿਓਰ ਜ਼ਰੂਰੀ ਨਹੀਂ ਹੁੰਦਾ, ਕੰਮ ਜ਼ਰੂਰੀ ਹੁੰਦਾ। ਤੂੰ ਨੌਕਰੀ ਲੱਗਿਆ, ਤੇਰੇ ਪੋਤੇ ਗੱਲਾਂ ਕਰਿਆ ਕਰਨਗੇ, ਸਾਡੇ ਬਾਪੂ ਨੇ ਸਾਡੀ ਜੂਨ ਸੁਧਾਰਤੀ। ਗਵਾਚੀ